सारी सुन के थोड़ियां जान दियां। नवे युग नाल पुराने गीत नहीं गाए जाते, नवे सुरां नाल पुराने गीत नहीं गाए जाते। पुराने गीतां नूं अज भी सांभ रख्या है इत्थों दी आबो हवा ने। ਰਾਵਾਂ ਦੇ ਰੋੜਿਆਂ ਤੋਂ ਬੇਪਰਵਾਹ ਮਸਤ ਜਿਹੀ ਤੋਰ, ਮਨਾਂ ਨੂੰ ਉਤਸ਼ਾਹ ਤੋਂ ਕੁਝ ਵੱਧ ਦੇਣ ਦੀ ਕੋਸ਼ਿਸ਼। ਕਾਗਜ਼ ਦੇ ਉੱਤਰ ਦੇ ਲਫ਼ਜ਼ਾਂ ਦਾ ਕਾਫਲਾ, ਜ਼ੁਬਾਨ ਨੂੰ ਦੇ ਜਾਣਾ ਕੋਈ ਤਰਜ਼ ਨਵੀਂ। ਬਾਹਾਂ ਦੇ ਘੇਰੇ ਤੋਂ ਬਾਹਰ ਕਿੱਥੇ ਸੀ ਦੁਨੀਆ? नाम दी मोर नहीं, यकीन दी मोर नाल बचे रिश्ते। हम राज हम ख्याल दोस्तियां रच के निकी दुनिया। सारी सुन के थोड़ियां जान दिया, समझती हुई सुलझी मुस्कुराहट। अर्शां जड्डा हौंसला देंदा एक हुंगारा, ਰਾਵਾਂ ਦੇ ਰੋੜਿਆਂ ਤੋਂ ਬੇਪਰਵਾਹ ਮਸਤ ਜਿਹੀ ਤੋਰ। ਕੌਣ ਕਹਿੰਦਾ ਹੈ ਪੱਥਰਾਂ 'ਚ ਜਾਨ ਨਹੀਂ ਹੁੰਦੀ? ਇਸ ਸ਼ਹਿਰ 'ਚ ਮੇਰਾ ਇੱਕ ਯੁੱਗ ਅੱਜ ਵੀ ਜਿਉਂਦਾ ਹੈ। ਚੁਸਤ ਸਵੇਰ ਜਿਹੜੀ ਸੁਸਤ ਦੁਪਹਿਰ ਵਿੱਚੋਂ ਨਿਕਲ ਕੇ ਖੂਬਸੂਰਤ ਸੁਰਮਈ ਸ਼ਾਮ ਤੱਕ ਪਹੁੰਚ ਜਾਂਦੀ। ਗੱਲਾਂ ਵਿੱਚ ਅੰਤਾਂ ਦਾ ਚਾਅ ਅਤੇ ਸੁਪਨਿਆਂ ਵਿੱਚ ਕਿੰਨਾ ਹੀ ਭਰੋਸਾ। ਬਾਹਾਂ ਦੇ ਘੇਰੇ ਤੋਂ ਬਾਹਰ ਕਿੱਥੇ ਸੀ ਦੁਨੀਆ? ਨਾਮ ਦੀ ਮੋਰ ਨਹੀਂ, ਯਕੀਨ ਦੀ ਮੋਰ ਨਾਲ ਬਚੇ ਰਿਸ਼ਤੇ। ਹਮ ਰਾਜ ਹਮ ਖਿਆਲ ਦੋਸਤੀਆਂ ਰਚ ਕੇ ਨਿੱਗੀ ਦੁਨੀਆ। ਯੂਨੀਵਰਸਿਟੀ ਦੀਆਂ ਵਰ੍ਹਿਆਂ ਪੁਰਾਣੀਆਂ ਪੌੜੀਆਂ ਤੋਂ ਸ਼ੁਰੂ ਹੋਈ ਤੁਕਬੰਦੀ, ਅੱਜ ਕਈ ਪੜ੍ਹੇ ਲਿਖੇ ਇਸਨੂੰ ਸ਼ਾਇਰੀ ਕਹਿ ਇੱਜ਼ਤ ਨਾਲ ਨਵਾਜਦੇ ਹਨ। ਪਛਾਣ ਦਾ ਇੱਕ ਅਹਿਮ ਹਿੱਸਾ, ਦੁਨੀਆ ਨੂੰ ਪਛਾਣਦੀਆਂ ਉਹੋ ਹੀ ਅੱਧ ਮੀਚੀਆਂ ਅੱਖਾਂ, ਸਾਰੀ ਸੁਣ ਕੇ ਥੋੜ੍ਹੀ ਜਾਣਦੀਆਂ। ਚਿਹਰਿਆਂ ਦੀਆਂ ਤਹਿਾਂ ਉਧੇੜ, ਅਸਲ ਤੀਕ ਉਪੜਨ ਦਾ ਗੁਰ, ਫਿਰ ਅਸਲ ਨੂੰ ਕਦੇ ਕਦਾਈ ਮਾਫ਼ ਕਰ ਦੇਣ ਦਾ ਜਿਗਰਾ। ਕਿੰਨੀਆਂ ਹੀ ਪੀੜਾਂ ਨੂੰ ਢੱਕਦਾ ਨਿਛੋ ਖੁੱਲ੍ਹਾ ਹਾਸਾ। ਗੱਲ ਸਮਝਦੀ ਹੋਈ ਸੁਲਝੀ ਮੁਸਕਰਾਹਟ, ਅਰਸ਼ਾਂ ਜੱਡਾ ਹੌਂਸਲਾ ਦਿੰਦਾ ਇੱਕ ਹੁੰਗਾਰਾ। ਰਾਵਾਂ ਦੇ ਰੋੜਿਆਂ ਤੋਂ ਬੇਪਰਵਾਹ ਮਸਤ ਜਿਹੀ ਤੋਰ, ਮਨਾਂ ਨੂੰ ਉਤਸ਼ਾਹ ਤੋਂ ਕੁਝ ਵੱਧ ਦੇਣ ਦੀ ਕੋਸ਼ਿਸ਼। ਕਾਗਜ਼ ਦੇ ਉੱਤਰ ਦੇ ਲਫ਼ਜ਼ਾਂ ਦਾ ਕਾਫਲਾ, ਜ਼ੁਬਾਨ ਨੂੰ ਦੇ ਜਾਣਾ ਕੋਈ ਤਰਜ਼ ਨਵੀਂ। ਪੀੜਾਂ ਨੂੰ ਵੀ ਗੀਤ ਬਣਾ ਗਾ ਜਾਣਾ, ਇਹੋ ਹੀ ਬਾਬੇ ਬੋੜ ਜਿਹੇ ਦਰਖਤ ਗਵਾਹ ਨੇ ਉਹ ਸਾਰੀ ਗੁਫ਼ਤਗੂ ਦੇ ਜਿਸਨੇ ਜ਼ਿੰਦਗੀ ਦਾ ਕੱਚਾ ਨਕਸ਼ਾ ਉਲੀਕਿਆ ਸੀ ਕਦੇ। ਉਹ ਗੁਫ਼ਤਗੂ ਜਿਸ ਵਿੱਚੋਂ ਸਹਿਮ ਕੇ ਝਾਕੀ ਸੀ ਆਪਣੇ ਹਿੱਸੇ ਦੀ ਹਾਂ ਅਤੇ ਹੋਰ ਸਾਰਿਆਂ ਦੇ ਹੁਕਮ ਜਿਹੀ ਨਾ। ਉਹ ਗੁਫ਼ਤਗੂ ਜਿਸਨੇ ਅੱਧੀ ਅਧੂਰੀ ਨੂੰ ਖੂਬਸੂਰਤੀ ਦੇਣ ਮਾਰੇ ਨਜ਼ਮ ਦਰ ਨਜ਼ਮ ਦਾ ਸਫ਼ਰ ਆਰੰਭਿਆ। ਅੱਜ ਵੀ ਇਸ ਸ਼ਹਿਰ ਵਿੱਚ ਸਵੇਰ ਚੁਸਤੀ ਹੁੰਦੀ ਹੈ, ਸੁਸਤ ਦੁਪਹਿਰ ਆਪਣੀ ਬੁੱਕਰ 'ਚ ਕਈ ਰਾਜ਼ ਸਾਂਭਦੀ, ਸ਼ਾਮ ਵਿੱਚ ਢਲਦੀ ਵੇਖੀ ਦੀ ਹੈ। ਬਾਬੇ ਬੋੜ ਉੱਥੇ ਹੀ ਖੜੋਤੇ ਹਨ। ਚੰਡੀਗੜ੍ਹ ਵਾਲੀ ਗੱਲ ਹੈ ਕਿਉਂਕਿ ਪੱਥਰਾਂ ਦਾ ਸ਼ਹਿਰ ਕਹਿੰਦੇ ਨੇ ਚੰਡੀਗੜ੍ਹ ਜੀ। ਬਾਬੇ ਬੋੜ ਉੱਥੇ ਹੀ ਖੜੋਤੇ ਹਨ, ਕਹਾਣੀਆਂ ਦੇ ਮਜ਼ਮੂਨ ਬਦਲ ਗਏ, ਸ਼ਾਇਦ ਆਗਾਜ਼ ਦੇ ਅੰਜਾਮ ਵੀ ਬਦਲ ਗਏ। ਨਵੇਂ ਯੁੱਗ ਨਾਲ ਪੁਰਾਣੇ ਗੀਤ ਨਹੀਂ ਗਾਏ ਜਾਂਦੇ, ਨਵੇਂ ਸੁਰਾਂ ਨਾਲ ਪੁਰਾਣੇ ਗੀਤ ਨਹੀਂ ਗਾਏ ਜਾਂਦੇ। ਪੁਰਾਣੇ ਗੀਤਾਂ ਨੂੰ ਅੱਜ ਵੀ ਸਾਂਭ ਰੱਖਿਆ ਹੈ ਇੱਥੋਂ ਦੀ ਆਬੋ ਹਵਾ ਨੇ, ਸੰਧਲੀ ਖੁਸ਼ਬੂ ਬਣਾ। ਯੁੱਗ ਜਿਉਂਦਾ ਰਹਿੰਦਾ ਹੈ ਵਕਤ ਦੇ ਬੀਤ ਜਾਣ ਮਗਰੋਂ।